ਉਸਤਾਦ ਕਦੀ ਇੰਜ ਦਾ ਚਾਂਸ ਬਣੇ ਨਾ ਕਿ ਸਵਾਰੀ ਚੁੱਕਾਂ ਜਨਾਬ ਇੱਕ ਕਲੱਬ ਚੋਂ, ਉਹ ਥੋੜ੍ਹੀ ਜਿਹੀ ਡਰੰਕ ਹੋਵੇ, ਉਹਨੂੰ ਜਨਾਬ ਜਾ ਕੇ ਮੈਂ ਹੋਟਲ 'ਚ ਲਾਵਾਂ ਅਤੇ ਵਾਪਸ ਆਵਾਂ, ਵੇਖਾਂ ਉਹਦਾ ਪਰਸ ਜਨਾਬ ਗੱਡੀ 'ਚ ਰਹਿ ਗਿਆ ਹੋਵੇ, ਡਾਲਰਾਂ ਨਾਲ ਭਰਿਆ ਹੋਵੇ, ਨਾਲ ਆਈਫੋਨ 17 ਪ੍ਰੋ ਮੈਕਸ ਹੋਵੇ। ਮੈਂ ਵਾਪਸ ਜਾਵਾਂ ਜਨਾਬ, ਵੇਖਾਂ ਤੇ ਉਹ ਬੀਬੀ ਬੜੀ ਪਰੇਸ਼ਾਨ ਹੋਵੇ। ਮੈਂ ਉਹਨੂੰ ਜਨਾਬ ਉਹਦਾ ਬਟੂਆ ਵਾਪਸ ਕਰਾਂ ਅਤੇ ਉਹ ਜਨਾਬ ਜਲਦੀ ਨਾਲ ਕੱਢ ਕੇ ਨਾ ਮੈਨੂੰ ਵਿੱਚੋਂ ਇੱਕ $100 ਕੱਢ ਕੇ ਫੜਾਵੇ ਅਤੇ ਮੈਂ ਆਖਾਂ ਨਹੀਂ ਨਹੀਂ ਮੈਡਮ, ਇਹ ਮੇਰੀ ਡਿਊਟੀ ਸੀ, ਮੈਂ ਪੈਸਿਆਂ ਵਾਸਤੇ ਨਹੀਂ ਕੀਤਾ। ਉਹ ਜਨਾਬ ਬੜੀ ਖੁਸ਼ ਹੋਵੇ ਅਤੇ ਖੁਸ਼ ਹੋ ਕੇ ਮੈਨੂੰ ਆਪਣਾ ਪਰਸ 'ਚੋਂ ਕਾਰਡ ਕੱਢ ਕੇ ਦੇਵੇ ਅਤੇ ਆਖੇ ਕਿ ਕੱਲ੍ਹ ਸੁਬਾਹ ਤੂੰ ਮੈਨੂੰ ਮਿਲ, ਮੇਰਾ ਇੱਥੇ ਪ੍ਰਾਪਰਟੀ ਦਾ ਅਤੇ ਇੰਪੋਰਟ ਐਕਸਪੋਰਟ ਦਾ ਦੁਬਈ 'ਚ ਬੜਾ ਵੱਡਾ ਬਿਜ਼ਨਸ ਹੈ ਅਤੇ ਮੈਨੂੰ ਤੇਰੇ ਵਰਗਾ ਹੀ ਇੱਕ ਬੰਦਾ ਚਾਹੀਦਾ ਸੀ।